देखो चाहे हुण तक मतलब तकरीबन 70 के करीब सिंगर मेरे गाने गा चुके हैं, बॉलीवुड के पंजाब के सारे मेन कलाकार गा चुके हैं। मेरा पहला प्यार अज भी गजली है, ये गीतकारी मेरे गल पै गई है, किड़े वेले पै गई आई डोंट नो। मेरा ख्याल मेरे प्रैप के एग्जाम चलते पे से, उन्होंने दिनों तक मैनू नहीं पता भी शिव बटालवी कौन है, की करते हैं, है ना। पेंडू आस्ट्रेलिया चैनल नाल जुड़ चुके सारे सज्जना मित्रां नूं मेरे वन्नियों जाने कि मिंटू बराड़ वन्नियों प्यार भरी सत श्री अकाल। उम्मीद करते हैं जिथों जिथों भी साडे नाल जुड़े हो चढ़दी कला च होंगे। अक्सर असीं अपने एक प्रोग्राम जरिए वख वख शख्सियतां नाल तुहानूं मिलाउणे आ, ते उह शख्सियत किसी भी खेत्र की एक सिरमौर शख्सियत ही हुंदी आ। उन्होंने कुछ ना कुछ इहो जिहा कुछ कीता ही हुंदा जिहदे लई साडी जिग्यासा वध जांदी है ते असीं उत्थों तक पहुँच गए। पर कुछ एक शख्सियतां इहो जिहियां हुंदियां जिन्हां तक पहुँचण लई जिन्हां नाल गलबात करन लई लम्मा समां लग जांदा। सो अज भी एक इहो जिही शख्सियत आ ते जे मैं याद करां तां 25 बरे पुरानी गल्लां याद कर सकदा। भी एक मैं आपदी याद तो शुरू करदा भी 25 बरे पहलां एक मैगजीन बहुत ही मैरी मैगजीन आउंदी सी म्यूजिक टाइम, ते मैनू मैं भी उहदा पूरा फैन सी, ते मैं भी किवें ना किवें उन्हां दे संपादक नाल संपर्क करिया ते मैं लिखणा भी चाहिया बठिंडे तों। ते मैं पहला आर्टिकल लिखण वास्ते मेरे बड़े प्यारे मित्र भुपिंदर पन्नी वाले होरां नाल संपर्क करके ते मैं चुणिया गुरमेल ढिल्लों भुख्यां वाले यार नूं। ते बड़ी ट्रैजडी ये हुई भी मैं वीकेंड ते उन्हां कोले जाणा ते उन्हां दी उसे रात फ्राइडे दी रात डैथ हो गई। सो मेरे अज तक वो सीन याद आ भी मैं उत्थे इक आपदा करियर शुरू करना सी ते पर वो उत्थे ही डब्बा बंद हो गया। पर इस दौरान पिछले 25 साल दौरान असी काफ़ी संपर्क च रहे, इस संपर्क के दौरान इन्हां नूं फॉलो करते रहे, इन्हां नूं मानते रहे। सो मेरे नाल ने हरजिंदर बल जी, पहला आपां उन्हां नूं जी हां कहने आ, फिर मैं थोड़ियां जिहियां गल्लां इन्हां बारे करके इन्हां तों जाणांगे जादे। सत श्री अकाल बल साहब। सत श्री अकाल जी। सत श्री अकाल। सो हरजिंदर बल दा नाम म्यूजिक दी दुनिया दे विच, अखबारां दी दुनिया दे विच, जां कहीए असीं किसे भी जिहड़ियां सोशल गतिविधियां च आ जांदियां जां होर थां दे उत्ते किते भी किसे लोकां नूं दस्सण दी लोड़ नहीं वी हरजिंदर बल कौण आ। वक्री गल आ अज दा यूथ आ जिहड़ा एक वक्खरा म्यूजिक सुन रहा, वक्खरे पासे जा रहा, तो उन्हां नूं शायद 2-4 जदों इन्हां दे गाणियां दा पता लगू तो सुणदे ओह वी आ। सो इह चीज़ां नूं जे असीं कहीए भी इन्ने लंबे समय तक इन्हां नूं बना के रखना यह किसी एक आम बंदे दे बस दा रोग नहीं हुंदा। सो अज असीं जलंधर हाँ तो इन्हां नाल अज आपां लंबी चौड़ी गल करनी आ। बल साहब, पहलां तां मैं आपदे आपां भागा समझदा, बहुत लंबा टाइम बाद आपां नूं इहां बैठण दा मौका मिलिया। जी जी। सो बल साहब, थोड़ा जिहा पिछोकड़ तों शुरू करके। पिछोकड़ मैं पिछों असीं रहण वाले हैगे आ डिस्ट्रिक्ट अमृतसर जी, बाबा वकाला तहसील में एक बहुत छोटा जहा पिंड है भलाईपुर पूर्वा जी, उत्ते दा मेरा जन्म है। तो प्राइमरी मैं पिंड के स्कूल तो ही पास की है जी, तो उदों कोई बहुते स्कूल नहीं सी हुंदे नेड़े, तो प्राइमरी करन तो बाद 8-10 किलोमीटर दूर स्कूल सी बुटर बुटर कलां चौक में ते नेड़े जी जी, तो उत्थों मैं मिडल की है जी। ਅਤੇ ਦੱਸੇ ਵੀ ਮੈਂ ਕੀਤੀ ਆ ਗੁਰੂ ਤੇਗ ਬਹਾਦਰ ਖਾਲਸਾ ਸਕੂਲ ਬਾਬਾ ਬਕਾਲਾ ਤੋਂ, ਅਤੇ ਗ੍ਰੈਜੂਏਸ਼ਨ ਮੈਂ ਕੀਤੀ ਆ ਗੁਰੂ ਤੇਗ ਬਹਾਦਰ ਸਰਕਾਰੀ ਕਾਲਜ ਪਠਿਆਲਾ ਡਿਸਟ੍ਰਿਕਟ ਅੰਮ੍ਰਿਤਸਰ ਤੋਂ ਜੀ ਜੀ। ਸੋ ਬਲ ਸਾਹਿਬ, ਹੁਣ ਮੈਨੂੰ ਕਹਿ ਰਹੀ ਕਿਸੇ ਜੇ ਤਾਂ ਕੋਈ ਇੱਕ ਲਾਈਨ ਦਾ ਬੰਦਾ ਹੋਵੇ ਉਹਦੀ ਉਹੋ ਜਿਹੀ ਇੰਟਰੋ ਦਿੱਤੀ ਜਾਂਦੀ ਆ। ਹੁਣ ਤੁਹਾਡੀ ਇੰਟਰੋ ਦੇ ਵਿੱਚ ਵੀ ਮੈਂ ਉਲਝਿਆ ਰਿਹਾ ਅਤੇ ਮੈਂ ਹੁਣ ਵੀ ਉਲਝਿਆ ਹੋਇਆ ਵੀ ਮੈਂ ਤੁਹਾਨੂੰ ਇੱਕ ਤੁਹਾਡੇ ਗਜ਼ਲ ਵਾਲਾ ਪੱਖ ਨੂੰ ਚੱਕਾਂ, ਤੁਹਾਨੂੰ ਰਾਈਟਰ ਨੂੰ ਚੱਕਾਂ, ਤੁਹਾਨੂੰ ਅਖਬਾਰੀ ਸੰਪਾਦਕ ਨੂੰ ਚੱਕਾਂ, ਜਾਂ ਫਿਰ ਬਹੁਤ ਵੱਡਾ ਕਾਰਜ ਜਿਹੜਾ ਤੁਸੀਂ ਇੱਕ ਮਿਊਜ਼ਿਕ ਇੰਡਸਟਰੀ 'ਚ ਕੀਤਾ, ਲੋਕਾਂ ਲਈ ਕੀਤਾ ਅਤੇ ਲੋਕਾਂ ਲਈ ਇੱਕ ਵੱਖਰੀ ਪਰਿਭਾਸ਼ਾ ਬਣਾਤੀ, ਵੱਖਰੀ ਗੱਲ ਆ ਉਹ 'ਚੋਂ ਤੁਸੀਂ ਨਫ਼ਾ ਨਾ ਖੱਟ ਕੇ ਨੁਕਸਾਨ ਹੀ ਖੱਟਿਆ। ਪਰ ਉਹ ਮਿਊਜ਼ਿਕ ਟਾਈਮ ਦੀ ਗੱਲ ਕਰੀਏ, ਜਾਂ ਤੁਹਾਡਾ ਗੀ ਐਜ ਇੱਕ ਗੀਤਕਾਰ ਜਿਹਨੇ ਇੱਕ ਕੋਈ ਬੰਦਾ ਹੁੰਦਾ ਜਿਹਦੇ ਪੱਲੇ ਅਣਗਿਣਤ ਸੁਪਰ ਹਿੱਟ ਆਉਂਦੇ ਆ, ਇੱਕ ਮੇਰੇ ਵਰਗੇ ਦੀ ਤਾਂ ਇੱਕ ਲਾਈਨ ਕੋਈ ਪੜ੍ਹੀ ਜਾਵੇ ਤਾਂ ਉਸੇ ਤੋਂ ਹੀਰੋ ਬਣ ਜਾਂਦਾ, ਪਰ ਅਣਗਿਣਤ ਸੁਪਰ ਹਿੱਟ ਗਾਣੇ ਦਿੱਤੇ ਅਤੇ ਦੁਨੀਆ ਭਰ 'ਚ ਮੇਰਾ ਘੱਟੋ ਘੱਟ 50-60 ਕਲਾਕਾਰਾਂ ਨੇ ਤੁਹਾਨੂੰ ਗਾਇਆ। ਸੋ ਕਿਹੜੇ ਪੱਖ ਨੂੰ ਆਪਾਂ ਅੱਜ ਗੱਲ ਕਰੀਏ, ਤੁਸੀਂ ਕਿਹੜੇ 'ਤੇ ਖੁਸ਼ ਹੋ ਕੇ ਗੱਲ ਕਰਨੀ ਚਾਹੋਗੇ? ਦੇਖੋ ਚਾਹੇ ਹੁਣ ਤੱਕ ਮਤਲਬ ਤਕਰੀਬਨ 70 ਦੇ ਕਰੀਬ ਸਿੰਗਰ ਮੇਰੇ ਗਾਣੇ ਗਾ ਚੁੱਕੇ ਆ, ਬੋਲੀਵੁੱਡ ਦੇ ਪੰਜਾਬ ਦੇ ਸਾਰੇ ਮੇਨ ਕਲਾਕਾਰ ਗਾ ਚੁੱਕੇ ਆ ਜੀ, ਪਰ
मेरा पहला प्यार अज भी गजल ही है। गजल ओके। एक गीतकारी मेरे गल पै गई है, किहड़े वेले पै गई आई डोंट नो। अच्छा जी। ते गीत लिखना एक स्टेज इदां दी आई भी मेरी मजबूरी बन गई। फिर भी ये सफर कित्थों, गजल गो दा सफर कित्थों शुरू होया? गजल गो दा सफर ये शुरू होंदा है जदों मैं ना कॉलेज एडमिशन लैंदा है। मेरा ख्याल मेरे प्रैप दे एग्जाम चलदे पए सी जी। ਉਹਨਾਂ ਦਿਨਾਂ ਤੱਕ ਮੈਨੂੰ ਨਹੀਂ ਸੀ ਪਤਾ ਵੀ ਸ਼ਿਵ ਬਟਾਲਵੀ ਕੌਣ ਹੈ, ਉਹ ਕੀ ਕਰਦੇ ਆ। ਸਾਡੇ ਪੇਪਰਾਂ ਦੌਰਾਨ ਹੀ ਉਹਨਾਂ ਦੀ ਡੈਥ ਹੋ ਜਾਂਦੀ ਆ ਜੀ, ਸ਼ਾਇਦ 6 ਮਈ ਨੂੰ ਜਾਂ ਜੀ ਬਿਲਕੁਲ 6-7 ਮਈ ਦੇ ਕਰੀਬ। ਅਤੇ ਮੈਂ ਉੱਥੇ ਜੇ ਲਾਇਬ੍ਰੇਰੀ ਜਾਂਦਾ ਵਾਂ ਅਤੇ ਤਾਂ ਉੱਥੇ ਸ਼ਿਵ ਕੁਮਾਰ ਬਟਾਲਵੀ ਦੀਆਂ ਗੱਲਾਂ ਹੋ ਰਹੀਆਂ, ਜੇ 4 ਦੋਸਤਾਂ 'ਚ ਬਹਿੰਦੇ ਹਾਂ ਅਤੇ ਮੈਂ ਇਹ ਸ਼ਿਵ ਬਟਾਲਵੀ ਕੌਣ ਹੈ? ਅਤੇ ਮੈਨੂੰ ਮੇਰੇ ਯਾਰਾਂ ਦੋਸਤਾਂ ਨੇ ਕਹਿਣਾ ਵੀ ਇਹਨੂੰ ਇਹਨਾਂ ਪੰਜਾਬੀ ਦਾ ਬਹੁਤ ਵੱਡਾ ਸ਼ਾਇਰ ਹੈ। ਮੈਨੂੰ ਅੱਜ ਵੀ ਯਾਦ ਆ, ਮੈਂ ਆਪਣੇ ਪ੍ਰੋਫੈਸਰ ਨੂੰ ਪੁੱਛਿਆ ਵੀ ਸ਼ਿਵ ਕੁਮਾਰ ਜੀ ਦਾ ਕੋਈ ਨਾਵਲ ਮਿਲ ਜਾਂਦਾ, ਕਿਉਂ ਮੈਂ ਉਦੋਂ ਮੈਂ ਨਾਵਲ ਬਹੁਤ ਪੜ੍ਹਦਾ ਹੁੰਦਾ ਸੀ। ਉਹਨਾਂ ਮੈਨੂੰ ਦੱਸਿਆ ਵੀ ਇਹ ਨਾਵਲਕਾਰ ਨਹੀਂ ਹੈ, ਇਹ ਸ਼ਾਇਰ ਨੇ ਬੜੇ, ਮਤਲਬ ਉਹਨਾਂ ਇੱਥੋਂ ਤੱਕ ਕਿਹਾ ਵੀ ਮਤਲਬ ਇੱਕ ਐਸਾ ਸ਼ਾਇਰ ਆ ਜਿਹਦਾ ਪੰਜਾਬੀ 'ਚ ਬਦਲ ਹੀ ਨਹੀਂ ਹੈ ਕੋਈ ਜੀ। ਅਤੇ ਕਹਿੰਦੇ ਇਹਦੀਆਂ ਕਿਤਾਬਾਂ ਲਾਇਬ੍ਰੇਰੀ 'ਚੋਂ ਲਿਆ ਕੇ ਪੜ੍ਹਿਆ ਕਰੋ। ਉਸ ਤੋਂ ਪਹਿਲਾਂ ਕੀ ਸੀਗਾ ਵੀ ਮੈਨੂੰ ਨਾ ਕੋਈ ਲਿਖਣ ਦਾ ਸ਼ੌਕ, ਨਾ ਪੜ੍ਹਨ ਦਾ ਸ਼ੌਕ, ਅੱਜ ਮੈਂ ਜੋ ਮਰਜ਼ੀ ਕਹੀ ਜਾਣਾ ਵਾ। ਉਦੋਂ ਨੈਕਸਲਾਈਡ ਮੂਵਮੈਂਟ ਦਾ ਬਹੁਤ ਜ਼ੋਰ ਸੀ ਅਤੇ ਵੇਖਾ ਵੇਖੀ ਮੈਂ ਵੀ ਇਹਨਾਂ ਲੈਨਿਨ ਦੀਆਂ ਕਿਤਾਬਾਂ ਕੱਛੇ ਮਾਰੀ ਫਿਰਨੀ ਆ, ਮਾਰਕਸ ਪੜ੍ਹੀ ਜਾਣਾ। ਉਹ ਸਿਰਫ ਕਿਤਾਬਾਂ ਰੱਖਦਾ ਸੀ, ਮੈਂ ਪੜ੍ਹਦਾ ਨਹੀਂ, ਕਿਉਂ ਜਿਹਦੇ ਹੱਥ 'ਚੋਂ ਕਿਤਾਬਾਂ ਹੁੰਦੀਆਂ ਸੀ ਨਾ ਉਹਨੂੰ ਮਤਲਬ ਕਾਲਜ ਸਮਝਦੇ ਵੀ ਯਾਰ ਬੰਦਾ ਬੜਾ ਲਿਟਰੇਰੀ ਜਿਹਾ ਜਾਂ ਮਤਲਬ ਕ੍ਰਾਂਤੀਕਾਰੀ ਜਿਹਾ, ਪੜ੍ਹਦੇ ਨਹੀਂ ਸੀ ਹੁੰਦੇ ਇਹ। ਮੈਂ ਸ਼ਿਵ ਕੁਮਾਰ ਦੀਆਂ ਇੱਕ ਦੋ ਕਿਤਾਬਾਂ ਪੜ੍ਹੀਆਂ ਅਤੇ ਮੈਨੂੰ ਅੱਛਾ ਲੱਗਣ ਲੱਗ ਪਿਆ ਉਹ। ਅਤੇ ਇੱਦਾਂ ਹੀ 1-2 ਸਾਲ ਨਿਕਲ ਗਏ, ਸਾਡੇ ਇੱਕ ਪ੍ਰੋਫੈਸਰ ਹੁੰਦੇ ਸੀ ਹੀਰਾ ਸਿੰਘ ਤਰਸਪਾਲ ਇੰਗਲਿਸ਼ ਦੇ, ਅਤੇ ਮਲੇਰਕੋਟਲਾ ਸਾਈਡ ਦੇ ਸੀਗੇ ਉਹ। ਕਾਲਜ ਦਾ ਇੱਕ ਮੈਗਜ਼ੀਨ ਛਪਣਾ ਸੀ ਜੀ, ਉਹਨਾਂ ਨੂੰ ਪਤਾ ਸੀ ਵੀ ਇਹ ਲਾਇਬ੍ਰੇਰੀ 'ਚੋਂ ਨਾ ਮਤਲਬ ਪੋਇਟਰੀ ਦੀਆਂ ਕਿਤਾਬਾਂ ਬਹੁਤ ਪੜ੍ਹਦਾ ਰਹਿੰਦਾ ਹੈ। ਉਹ ਮੈਨੂੰ ਕਹਿੰਦੇ ਵੀ ਹਰਜਿੰਦਰ ਆਪਾਂ ਨਾ ਕਾਲਜ ਦਾ ਮੈਗਜ਼ੀਨ, ਤੂੰ ਕੁਛ ਲਿਖ ਕੇ ਦੇ। ਮੈਂ ਤਾਂ ਕੁਛ ਲਿਖਦਾ ਹੀ ਨਹੀਂ ਹੈ ਜੀ। ਪਤਾ ਨਹੀਂ ਉਹਨਾਂ ਨੂੰ ਕਿਸੇ ਨੇ ਕੀ ਕਹਿਤਾ ਵੀ ਇਹ ਲਿਖਦਾ ਹੈ ਗਜ਼ਲ, ਲਿਖਦਾ ਹੈ ਕਵਿਤਾ, ਲਿਖਦਾ। ਉਦੋਂ ਮੈਨੂੰ ਨਹੀਂ ਸੀ ਪਤਾ ਵੀ ਕਵਿਤਾ ਗਜ਼ਲ ਕੀ ਹੁੰਦੀ ਆ, ਇਹਨਾਂ 'ਚ ਫਰਕ ਕੀ ਹੁੰਦਾ ਜੀ ਜੀ। ਮੈਂ ਨਾ ਉੱਦਾਂ ਹੀ 2-3 ਗਜ਼ਲਾਂ ਨਾ ਲਿਖ ਕੇ ਵੀ ਜਿੱਦਾਂ ਉਦੋਂ ਇੱਕ ਸ਼ਬਦ ਹੀ ਹੁੰਦੀ ਸੀ ਅਜੀਤ 'ਚ ਗਜ਼ਲ ਫੁਲਵਾੜੀ ਵੀਰਵਾਰ, ਪੂਰਾ ਪੇਜ ਸ਼ਬਦ ਹੁੰਦਾ ਸੀ ਉਹਦੇ 'ਚ, ਬੜੇ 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 ਸ਼ਾਇਰ ਸ਼ਬਦ ਹੁੰਦੇ ਸੀ। ਪ੍ਰਿੰਸੀਪਲ ਤਖਤ ਸਿੰਘ ਦੀ, ਸਾਧੂ ਸਿੰਘ ਹਮਦਰਦ, ਠਾਕੁਰ ਭਾਰਤੀ, ਦੀਪਕ ਜਤੋਈ ਸਾਹਿਬ, ਅਮਰਜੀਤ ਸੰਧੂ, ਉਲਫਤ ਬਾਜਵਾ, ਰਜਿੰਦਰ ਪਰਦੇਸੀ ਵਰਗੇ ਸ਼ਾਇਰ ਸ਼ਬਦ ਸੀ ਉਹਦੇ ਵਿੱਚ। ਉਹ ਪੜ੍ਹ ਪੜ੍ਹ ਕੇ ਪਤਾ ਲੱਗ ਗਿਆ, ਬਸ ਇੰਨਾ ਪਤਾ ਲੱਗਾ ਵੀ ਪਹਿਲੀਆਂ 2 ਲਾਈਨ ਦਾ ਕਾਫੀ ਆ ਮਿਲਣਾ, ਫਿਰ ਇੱਕ ਛੱਡ ਕੇ ਮਿਲੀ ਜਾਣਾ, ਬਸ ਇੰਨਾ ਪਤਾ ਸੀਗਾ। ਮੈਂ 2-3 ਗਜ਼ਲਾਂ ਲਿਖ ਕੇ ਉਹਨਾਂ ਨੂੰ ਦੇਤੀਆਂ ਅਤੇ ਇੱਕ ਲੰਬੀ ਕਹਾਣੀ ਲਿਖ ਕੇ ਉਹਨਾਂ ਨੂੰ ਦੇਤੀ, ਨਾ ਮੈਨੂੰ ਕਹਾਣੀ ਪਤਾ ਕੀ ਹੁੰਦੀ ਆ। ਉਹਨਾਂ ਨਾ ਮੇਰੀ 2 ਗਜ਼ਲਾਂ ਅਤੇ ਇੱਕ ਕਹਾਣੀ ਨਾ ਮਤਲਬ ਉਸ ਕਾਲਜ ਮੈਗਜ਼ੀਨ ਹਰਿਆਵਲ ਨਾਂ ਦਾ ਮੈਗਜ਼ੀਨ ਸੀਗਾ, ਉਹ 'ਚ ਉਹਨੇ ਛਾਪ ਦਿੱਤੀ। ਉਹ ਜਿੱਦਾਂ ਹੁੰਦਾ ਨਾ ਕਾਲਜ ਠੁੱਕ ਜਿਹਾ ਬਣ ਗਿਆ ਵੀ ਯਾਰ ਹੈਨਾ, ਅਤੇ ਮੈਂ ਫਿਰ ਉਸੇ ਪ੍ਰੋਫੈਸਰ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਵੀ ਉਹ ਨਾ ਬਿਆਸ ਰਹਿੰਦੇ ਹੁੰਦੇ ਸੀ ਉਦੋਂ, ਮੈਨੂੰ ਕਹਿੰਦੇ ਵੀ ਤੂੰ ਮੇਰੇ ਕੋਲ ਰੂਮ 'ਚ ਆਈ। ਇੱਕ ਮੇਰਾ ਹੋਰ ਮਿੱਤਰ ਹੁੰਦਾ ਸੀ ਸੰਤੋਖ ਭੁੱਲਰ, ਅੱਜ ਕੱਲ੍ਹ ਇੰਗਲੈਂਡ ਵਿੱਚ ਸੈਟਲ ਸੀ, ਅਤੇ ਅਸੀਂ ਦੋਵੇਂ ਜਾਣ ਸਾਨੂੰ ਦੋਨਾਂ ਨੂੰ ਇਕੱਠਿਆਂ ਬੁਲਾ ਲਿਆ ਉਹਨੇ ਆਪਣੇ ਰੂਮ 'ਚ। ਅਤੇ ਉਹ ਕਵਿਤਾ ਲਿਖਦਾ ਹੁੰਦਾ ਸੀ, ਸਾਨੂੰ ਦੋਨੋਂ ਬਿਠਾ ਕੇ ਨਾ ਉਹਨੇ, ਮੈਨੂੰ ਅੱਜ ਵੀ ਉਹ ਸੀਨ ਯਾਦ ਆ, ਮੈਨੂੰ ਕਹਿੰਦੇ ਵੀ ਤੁਹਾਨੂੰ ਇਹ ਗੁਰ ਦੇਣ ਲੱਗਾ ਮੈਂ ਅੱਜ, ਮੈਨੂੰ ਕਹਿੰਦੇ ਵੀ ਤੂੰ ਨਾ ਆਪਣੇ ਕਹਾਣੀ ਲਿਖਣੀ ਛੱਡ ਦੇ ਅੱਜ ਤੋਂ ਬਾਅਦ, ਤੂੰ ਕਹਿੰਦੇ ਵੀ ਕਵਿਤਾ ਵਾਲੇ ਪਾਸੇ ਆ। ਉਹ ਸੰਤੋਖ ਨੂੰ ਕਹਿੰਦੇ ਵੀ ਇਹ ਕਵਿਤਾ ਤੇਰੇ ਵੱਸ ਦਾ ਰੋਗ ਨਹੀਂ ਹੈ, ਤੂੰ ਵਾਰਤਕ ਦੇ ਫੀਲਡ ਜਾ, ਬਹੁਤ ਅੱਗੇ ਜਾਏਗਾ। ਅਤੇ ਉਹਨਾਂ ਨੂੰ ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ ਹੈ ਕੁਛ ਵੀ ਗਜ਼ਲ ਕੀ ਹੁੰਦੀ ਆ, ਮੈਂ ਤਾਂ ਬਸ ਲਾਈਨ ਨਾਲ ਲਾਈਨ ਜੋੜ ਦਿੱਤੀ ਹੈ। ਉਹ ਕਹਿੰਦੇ ਵੀ ਤੁਸੀਂ ਨਾ ਕੋਈ ਵਧੀਆ ਉਸਤਾਦ ਲੱਭ ਕੇ ਦੇ ਉਹਦੇ ਕੋਲ ਸਿੱਖੋ। ਮੈਂ ਕਿਹਾ ਤੁਸੀਂ ਸਿਖਾ ਦਿਓ। ਉਹਨਾਂ ਨੇ ਮੈਨੂੰ ਆਪਣੀ ਕਿਤਾਬ ਦਿੱਤੀ, ਅੱਜ ਵੀ ਮੇਰੇ ਕੋਲ ਪਈ ਹੈ, ਜੰਗਲੀ ਫੁੱਲ। ਉਹ ਕਹਿੰਦੇ ਬਲ ਮੈਂ ਕਿਤਾਬ ਲਿਖੀ ਆ ਅਤੇ ਇਹਦੇ ਵਿੱਚ ਤਾਂ ਮੇਰੀਆਂ 1-2 ਗਜ਼ਲਾਂ, ਮੈਨੂੰ ਤਾਂ ਆਪ ਨਹੀਂ ਪਤਾ ਗਜ਼ਲ ਕੀ,
ਕਹਿੰਦੇ ਕੋਈ ਹੋਰ ਕਾਬਲ ਉਸਤਾਦ ਲੱਭ। ਫਿਰ ਉਹਨਾਂ ਦਿਨਾਂ 'ਚ ਮੈਂ ਅਜੀਤ ਦੇ ਐਡੀਟਰ ਨੂੰ ਖਤ ਲਿਖਿਆ ਕਿ ਮੈਨੂੰ ਨਾ ਦੀਪਕ ਜਤੋਈ ਸਾਹਿਬ ਦਾ ਐਡਰੈਸ ਭੇਜੋ ਜੀ। ਦੋ ਤਿੰਨ ਖਤ ਲਿਖੇ, ਕੋਈ ਜਵਾਬ ਨਹੀਂ ਆਇਆ। ਫਿਰ ਉਹਦੇ ਇੱਕ ਫਗਵਾੜੇ ਤੋਂ ਮੈਗਜ਼ੀਨ ਛਪਦਾ ਹੁੰਦਾ ਸੀ ਅਨੋਖੀ ਦੁਨੀਆ ਜੀ, ਉਹਨਾਂ ਨੇ ਇੱਕ ਗਜ਼ਲ ਅੰਕ ਛਾਪਿਆ ਸੀਗਾ, ਉਹਦੇ ਲਈ ਮੈਂ ਇੱਕ ਦੋ ਗਜ਼ਲਾਂ ਭੇਜੀਆਂ, ਛਪ ਗਈਆਂ। ਅਤੇ ਉਹ ਨਾ ਹਰ ਮਹੀਨੇ ਛਪਣ ਵਾਲੀਆਂ ਗਜ਼ਲਾਂ ਦਾ ਨਾ ਅਗਲੇ ਮਹੀਨੇ ਦੀਪਕ ਸਾਹਿਬ ਉਹਦੇ 'ਤੇ ਇੱਕ ਆਰਟੀਕਲ ਲਿਖਦੇ ਹੁੰਦੇ ਸੀ। ਉਹਨਾਂ ਮੇਰਾ ਖਿਆਲ ਮਾਰਚ ਵਿੱਚ ਛਪਿਆ ਸੀ ਉਹ ਇਸ਼ੂ, ਅਪ੍ਰੈਲ ਵਿੱਚ ਦੀਪਕ ਸਾਹਿਬ ਨੇ ਇੱਕ ਆਰਟੀਕਲ ਲਿਖਿਆ ਸਾਰੀਆਂ ਗਜ਼ਲਾਂ ਦਾ, ਉਹਨਾਂ ਬਾਰੇ ਉਹਨਾਂ ਆਪਣੀ ਰਾਏ ਦਿੱਤੀ। ਜਦੋਂ ਉਹਨਾਂ ਮੇਰੀ ਗਜ਼ਲ ਬਾਰੇ ਲਿਖਿਆ, ਕਹਿੰਦੇ ਵੀ ਇਸ ਬੰਦੇ ਨੂੰ ਪੋਇਟਰੀ ਦੀ ਸਮਝ ਤਾਂ ਹੈਗੀ ਆ ਪਰ ਇਹਨੂੰ ਬਹੁਤ ਸਿੱਖਣਾ ਪਊਗਾ ਜੀ। ਅਤੇ ਮੈਂ ਵੀ ਉਹ ਉਸ ਮੈਗਜ਼ੀਨ ਦਾ ਐਡੀਟਰ ਹੁੰਦੇ ਸੀ ਮਿਸਟਰ ਟੀ ਡੀ ਚਾਵਲਾ, ਅਜੀਤ ਦੇ ਪੱਤਰਕਾਰ ਵੀ ਹੁੰਦੇ ਸੀ ਸ਼ਾਇਦ ਉਹ, ਉਹਨਾਂ ਨੂੰ ਮੈਂ ਖਤ ਲਿਖਿਆ ਅਤੇ ਉਹਨਾਂ ਨੇ ਮੈਨੂੰ ਫਿਰ ਜਤੋਈ ਸਾਹਿਬ ਨਾਲ ਮਿਲਾਇਆ, ਨਹੀਂ ਜਤੋਈ ਸਾਹਿਬ ਦਾ ਐਡਰੈਸ ਭੇਜਿਆ ਜੀ, ਐਡਰੈਸ ਭੇਜਿਆ ਅਤੇ ਮੈਂ ਫਿਰ ਉਹਨੂੰ ਖਤ ਲਿਖਿਆ ਇੱਕ, ਉਹਦਾ ਮੈਨੂੰ ਜਵਾਬ ਆਇਆ 15-20 ਦਿਨਾਂ ਬਾਅਦ। ਕਹਿੰਦੇ ਵੀ ਸ਼ਾਗਿਰਦ ਬਣਾਉਣ ਦੇ ਮੇਰੇ ਕੋਲ ਅਸੂਲ ਹੈ, ਅਤੇ ਜੇ ਤੁਸੀਂ ਉਹਨਾਂ ਦੇ ਖਰੇ ਉਤਰਦੇ ਹੋਏ ਤਾਂ ਮੈਂ ਜ਼ਰੂਰ ਸਿਖਾਊਂਗਾ, ਮੈਨੂੰ ਪਹਿਲਾਂ ਸੈਂਪਲ ਤੌਰ 'ਤੇ ਆਪਣੀਆਂ 2-4 ਗਜ਼ਲਾਂ ਭੇਜੋ। ਮੈਂ ਇਹਨਾਂ ਨੂੰ ਮੈਂ 3-4 ਗਜ਼ਲਾਂ ਭੇਜੀਆਂ, ਉਹਨਾਂ 'ਚੋਂ ਮੈਂ ਇੱਕ ਗਜ਼ਲ ਠੀਕ ਕਰਕੇ ਵਾਪਸ ਭੇਜੀ ਅਤੇ ਮੈਨੂੰ ਵਾਪਸ ਭੇਜੀ। ਮੇਰਾ 12 ਲਾਈਨ ਦੀ ਗਜ਼ਲ ਹੋਣੀ ਆ, ਉਹਦੇ 'ਤੇ ਉਹਨਾਂ ਨੇ ਫੁੱਲ ਸਕੇਪ 3 ਪੇਪਰ ਨਾਲ ਚਿੱਠੀ ਲਿਖ ਕੇ ਭੇਜੀ, ਅੱਜ ਤੁਸੀਂ ਕਿਸੇ ਕੋਲ ਉਮੀਦ ਨਹੀਂ ਕਰ ਸਕਦੇ ਇਹਦੀ। ਅਤੇ ਉਹ ਜੂਨ ਜੁਲਾਈ ਦਾ ਮਹੀਨਾ ਹੋਣਾ, ਮੈਂ ਹਲਵਾ ਰਿਹਾ ਸੀ, ਮੈਨੂੰ ਨਾ ਮੇਰੇ ਬ੍ਰਦਰ ਨੇ ਲਿਆ ਕੇ ਚਿੱਠੀ ਦਿੱਤੀ ਅਤੇ ਮੈਨੂੰ ਨਾ ਜਿੱਦਾਂ ਚਿੱਠੀ ਦੇਖ ਕੇ ਚਾਅ ਚੜ੍ਹ ਗਿਆ ਵੀ ਦੀਪਕ ਸਾਹਿਬ ਦੀ ਚਿੱਠੀ ਆਈ ਹੈ। ਉੱਥੇ ਕਦੇ ਛਾਂ ਹੈ ਨਹੀਂ ਸੀ, ਧੁੱਪ ਬੜੀ, ਅਤੇ ਮੇਰੇ ਕੋਲ ਇੰਨਾ ਸਬਰ ਨਹੀਂ ਹੋਇਆ ਵੀ ਮੈਂ ਸ਼ਾਮੀ ਘਰ ਜਾ ਕੇ ਪੜ੍ਹਾਂ, ਮੈਂ ਤਾਂ ਹਲ ਰੋਕ ਕੇ ਨਾ ਸਾਈਡ 'ਤੇ ਹੋ ਕੇ ਤਾਂ ਮੈਂ ਚਿੱਠੀ ਖੋਲ੍ਹ ਕੇ ਪੜ੍ਹੀ। ਉਹ ਮੇਰੀ ਗਜ਼ਲ ਵਾਲੇ ਪੇਜ 'ਤੇ ਜਿਹੜਾ ਨਕਸ਼ਾ ਬਣਿਆ ਸੀ ਨਾ, ਉਹਦੇ 'ਚ ਮੇਰੀ ਗਜ਼ਲ ਮੈਨੂੰ ਲੱਭਦੀ ਨਹੀਂ ਪਈ ਕਿੱਥੇ ਲਿਖੀ ਹੋਈ ਆ, ਇੰਨੀਆਂ ਗਲਤੀਆਂ ਕੱਢੀਆਂ ਉਹ 'ਚ, ਇੰਨੀਆਂ ਗਲਤੀਆਂ ਕੱਢੀਆਂ। ਅਤੇ ਫਿਰ ਇੱਕ ਨਾਲੋਂ ਦਾ ਬਹੁਤ ਲੰਬਾ ਖਤ ਲਿਖਿਆ, ਕਹਿੰਦੇ ਵੀ ਤੁਹਾਨੂੰ ਪੋਇਟਰੀ ਦੀ ਸਮਝ ਤਾਂ ਹੈਗੀ ਆ ਪਰ ਤੁਹਾਨੂੰ ਸਿੱਖਣਾ ਬਹੁਤ ਪਊਗਾ। ਉਹ ਗਜ਼ਲ ਇੱਕ ਭਾਸ਼ਾ ਵਿਭਾਗ ਦਾ ਪੇਪਰ ਛਪਦਾ ਜਨ ਸਾਹਿਤ, ਉਹਦੇ ਵਿੱਚ ਛਪ ਚੁੱਕੀ ਸੀ, ਜਾਗਰਤੀ ਛਪ ਚੁੱਕੀ ਸੀ। ਅਤੇ ਮੈਂ ਕਿਹਾ ਯਾਰ ਮੈਂ ਇੰਨਾ ਵਧੀਆ ਲਿਖਦਾ, ਇਹ ਕਾਲਜ 'ਚ ਜਿੱਦਾਂ ਜਮਾਤੀ ਹੁੰਦੀ ਉਹ ਤੁਹਾਨੂੰ ਹਵਾ ਬੰਨ ਦਿੰਦੇ ਤੁਹਾਡੀ ਵੈਸੇ ਵੀ, ਗੁੱਸਾ ਵੀ ਆਉਂਦਾ ਜੋ ਤੁਹਾਡੀ ਨਾਜ਼ਮ ਨਾਲ ਕੋਈ ਛੇੜਖਾਨੀ ਕਰਦਾ। ਮੈਨੂੰ ਬਹੁਤ ਗੁੱਸਾ ਚੜਿਆ, ਮੈਂ ਯਾਰ ਇਹ ਬੰਦਾ ਕਾਹਦਾ ਉਸਤਾਦ ਹੈ ਯਾਰ, ਮੈਂ ਚੰਗਾ ਭਲਾ ਲਿਖਦਾ ਅਤੇ ਇਹਨਾਂ ਨੇ ਮੇਰਾ ਹੁਲੀਆ ਵਿਗਾੜਤਾ। ਉਹ ਚਿੱਠੀ ਨਹੀਂ ਪੜ੍ਹੀ ਸਾਰੀ ਮੈਂ, ਉਹ ਚਿੱਠੀ ਮੈਂ ਘਰ ਜਾ ਕੇ ਪੜ੍ਹੀ, ਚਿੱਠੀ ਮੈਂ ਜਿਉਂ ਜਿਉਂ ਪੜ੍ਹਦਾ ਗਿਆ ਮੈਨੂੰ ਨਾ ਖਿੱਚ ਬੜੀ ਵੀ ਚਿੱਠੀ ਫਾੜਦਿਆਂ ਫਾੜ ਕੇ ਸੁੱਟਦਿਆਂ, ਪਰ ਉਹ ਚਿੱਠੀ ਮੈਂ ਅੱਜ ਵੀ ਸਾਂਭੀ ਹੋਈ ਆ, ਐਲੀਮੀਨੇਸ਼ਨ ਕਰਾ ਕੇ ਰੱਖੀ ਹੋਈ ਆ ਵੀ ਕਦੇ ਬਿਲਕੁਲ ਯਾਦਾਂ ਆਉਂਦੀਆਂ। ਅਤੇ ਉਹਨਾਂ ਨੇ ਐਂਡ 'ਤੇ ਜਾ ਕੇ ਲਿਖੀਆਂ ਉਹ 'ਚ 2 ਲਾਈਨਾਂ ਜੀ, ਕਹਿੰਦੇ ਵੀ ਜਦੋਂ ਕੋਈ ਤੁਹਾਡੀ ਗਜ਼ਲ 'ਚ ਨਵੀਂ ਨਵੀਂ ਇਸਲਾਹ ਕਰਦਾ ਹੈ ਨਾ, ਉਦੋਂ ਗੁੱਸਾ ਬਹੁਤ ਚੜ੍ਹਦਾ ਹੁੰਦਾ, ਅਤੇ ਮਤਲਬ ਜੇ ਗੁੱਸਾ ਆਵੇ ਤਾਂ ਥੁੱਕ ਦਿਓ, ਕਿਉਂਕਿ ਮੈਂ ਤੁਹਾਡਾ ਹਤੈਸ਼ੀ ਹਾਂ, ਦੁਸ਼ਮਣ ਨਹੀਂ ਹੈਗਾ। ਅਤੇ ਇੱਕ ਉਹਨਾਂ ਐਂਡ 'ਤੇ ਲਿਖਿਆ, ਕਹਿੰਦੇ ਵੀ ਗੁੱਸੇ ਬਾਰੇ ਵਿਦਵਾਨਾਂ ਦੀ ਇੱਕ ਰਾਏ ਹੈ ਵੀ ਗੁੱਸਾ ਹਮੇਸ਼ਾ ਬੇਵਕੂਫੀ ਤੋਂ ਸ਼ੁਰੂ ਹੁੰਦਾ ਅਤੇ ਸ਼ਰਮਿੰਦਗੀ 'ਤੇ ਖਤਮ ਹੋ ਜਾਂਦਾ, ਜੇ ਗੁੱਸਾ ਆਵੇ ਤਾਂ ਥੁੱਕ ਦਿਓ ਅਤੇ ਸਿੱਖਣਾ ਸ਼ੁਰੂ ਕਰੋ। ਅਤੇ ਕਹਿੰਦੇ ਮੈਂ ਦੁਆ ਕਰਦਾ ਵੀ ਤੁਸੀਂ ਪੰਜਾਬੀ ਗਜ਼ਲ 'ਚ ਬਹੁਤ ਅੱਗੇ ਜਾਓ। ਮੈਨੂੰ ਫਿਰ ਕੁਝ ਲੱਗਾ, ਫਿਰ ਇੱਦਾਂ ਮੈਂ ਗਜ਼ਲਾਂ ਭੇਜਦਾ ਰਿਹਾ ਭੇਜਦਾ ਰਿਹਾ ਅਤੇ ਅਜੀਤ ਛਪਣ ਲੱਗ ਗਿਆ ਮੈਂ। ਅਤੇ ਬੀ ਏ ਫਾਈਨਲ ਦੇ ਪੇਪਰ ਦੇ ਕੇ ਤਾਂ ਉਹਨਾਂ ਦਿਨਾਂ 'ਚ ਜਗਬਾਣੀ ਸ਼ੁਰੂ ਹੋਈ ਸੀ 78 'ਚ ਜੀ, ਮੈਂ ਇੱਥੇ ਆ ਕੇ ਜੋਬ ਸ਼ੁਰੂ ਕਰਤੀ, ਅਖਬਾਰਾਂ ਛਪਣਾ ਸ਼ੁਰੂ ਹੋ ਗਿਆ। ਅਤੇ ਉਹਨਾਂ ਦਿਨਾਂ 'ਚ ਪੰਜਾਬੀ ਗਜ਼ਲ 'ਤੇ ਨਾ ਬੜੀ ਗਰਮ ਬਹਿਸ ਹੁੰਦੀ ਸੀ ਅਜੀਤ ਵਿੱਚ, ਜਿਹਦੇ ਵਿੱਚ ਹਮਦਰਦ ਸਾਹਿਬ, ਪ੍ਰਿੰਸੀਪਲ ਤਖਤ ਸਿੰਘ, ਠਾਕੁਰ ਭਾਰਤੀ, ਦੀਪਕ ਜਤੋਈ ਸਾਹਿਬ, ਅੰਬਰਜੀਤ ਸੰਧੂ,
ਇਹਨਾਂ ਦੇ ਆਰਟੀਕਲ ਛਾਪਦੇ ਹੁੰਦੇ ਸੀ ਗਜ਼ਲ ਬਾਰੇ। ਉਹ ਆਰਟੀਕਲ ਪੜ੍ਹ ਪੜ੍ਹ ਕੇ ਉਹ ਚਲੋ ਮੈਨੂੰ ਵੀ ਸਿੱਖਦਿਆਂ 3-4 ਸਾਲ ਹੋ ਗਏ ਅਤੇ ਮੈਂ ਨਾ ਅਜੀਤ ਵਿੱਚ ਇੱਕ ਗਜ਼ਲ ਛੁਪੀ ਸੀਗੀ, ਹੁਣ ਮੈਂ ਸ਼ਾਇਰ ਦਾ ਨਾਂ ਨਹੀਂ ਦੱਸਦਾ ਕੀ ਹੈ, ਬਹੁਤ ਵੱਡਾ ਨਾਂ ਸੀਗਾ। ਮੈਂ ਉਹਦੀ ਗਜ਼ਲ 'ਤੇ ਨਾ ਇੱਕ ਆਰਟੀਕਲ ਲਿਖ ਕੇ ਅਤੇ ਦੀਪਕ ਸਾਹਿਬ ਨੂੰ ਭੇਜਤਾ। ਹੁਣ ਮੇਰੇ 'ਚ ਇੰਨੀ ਹਿੰਮਤ ਤਾਂ ਹੈ ਨਹੀਂ ਵੀ ਦੀਪਕ ਸਾਹਿਬ ਨੂੰ ਮੈਂ ਕਹਾਂ ਵੀ ਮੈਂ ਇਹਦੇ 'ਚ ਗਲਤੀਆਂ ਕੱਢੀਆਂ, ਅਤੇ ਮੈਂ ਥੱਲੇ ਨਾਂ ਨਹੀਂ ਪਾਇਆ ਆਪਣਾ ਅਤੇ ਚਿੱਠੀ ਵੀ ਮੈਂ ਜਾ ਕੇ ਅੰਮ੍ਰਿਤਸਰ ਤੋਂ ਪੋਸਟ ਕੀਤੀ ਕਿ ਮੇਰੇ ਪਿੰਡ ਦੀ ਸਟੈਂਪ ਨਾ ਲੱਗ ਜਾਵੇ, ਪਤਾ ਲੱਗ ਜਾਵੇ ਉਹਨੇ ਭੇਜੀ ਆ। ਉਹ ਕੀ ਹੋਇਆ ਵੀ ਅਗਲੇ ਹਫ਼ਤੇ ਉਹ ਆਰਟੀਕਲ ਇੱਕ ਅਖ਼ਬਾਰ ਵਿੱਚ ਮੈਂ ਛਪਣਾ ਭੇਜਤਾ, ਜਤੋਈ ਸਾਹਿਬ ਨੇ ਸਿੱਧਾ ਮੇਰਾ ਨਾਂ ਪਾ ਕੇ, ਅਤੇ ਉਹਨੇ ਥੱਲੇ ਨਾ ਉਸ ਉਸਤਾਦ ਸ਼ਹਿਰ ਨੂੰ ਲਿਖਿਆ ਵੀ ਮੈਂ ਤੇਰੇ ਨਾਲ ਬਾਅਦ 'ਚ ਗੱਲ ਕਰੂੰਗਾ, ਮੇਰਾ ਇੱਕ ਨਵਾਂ ਸ਼ਾਗਿਰਦ ਹੈ ਪਹਿਲਾਂ ਇਹਦੀਆਂ ਗੱਲਾਂ ਦਾ ਜਵਾਬ ਦੇ। ਉਸ ਤੋਂ ਮੈਨੂੰ ਮਤਲਬ ਮੇਨ ਮੇਰਾ ਉੱਥੋਂ ਮੈਨੂੰ ਹੌਸਲਾ ਮਿਲਿਆ ਵੀ ਯਾਰ ਮੈਂ ਨਾ ਕਰ ਸਕਦਾ। ਉੱਥੋਂ ਫਿਰ ਗਜ਼ਲ ਦਾ ਸਫ਼ਰ ਸ਼ੁਰੂ ਹੋਇਆ, ਹੁੰਦਾ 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 ਬਾਅਦ ਗੀਤਕਾਰੀ ਦੀ ਐਂਟਰੀ ਕਿੱਦਾਂ ਹੋ ਗਈ ਮੈਨੂੰ ਅੱਜ ਤੱਕ ਨਹੀਂ ਸਮਝ ਆਇਆ।